ਹੈਲੋ ਦੋਸਤੋ, ਤੁਸੀਂ ਵੇਖ ਰਹੇ ਹੋ ਸਾਡਾ ਚੈਨਲ ਆਲਵੇਸ ਔਨ ਗੁਰੀ। ਦੋਸਤੋ, ਅੱਜ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਦੇਸੀ ਨੁਕਤਾ ਲੈ ਕੇ ਆਏ ਆਪਾਂ। ਇਹ ਨੁਕਤਾ ਜੀ ਖੰਘ ਤੋਂ ਆ। ਤੁਹਾਨੂੰ ਕਿਸੇ ਵੀ ਪ੍ਰਕਾਰ ਦੀ ਕਿੰਨੀ ਵੀ ਪੁਰਾਣੀ ਖਾਂਸੀ ਆਉਂਦੀ ਹੋਵੇ, ਇਹ ਇਸਤੇਮਾਲ ਕਰਨ ਦੇ ਨਾਲ ਤੁਹਾਡੀ ਜੜ੍ਹ ਤੋਂ ਹੀ ਇਹ ਖਾਂਸੀ ਖਤਮ ਹੋ ਜਾਵੇਗੀ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਰਿਕੁਐਸਟ ਹੈ ਕਿ ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰੋ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਜੋ ਆਉਣ ਵਾਲੀ ਲੇਟੈਸਟ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਨਾਲ ਹੀ ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੋ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਕੋਲ ਪਹੁੰਚ ਸਕੇ ਤੇ ਹੋਰ ਵੀ ਲੋਕਾਂ ਦਾ ਇਸ ਤੋਂ ਫਾਇਦਾ ਹੋ ਸਕੇ, ਭਲਾ ਹੋ ਸਕੇ। ਦੋਸਤੋ, ਇਹ ਨੁਕਤਾ ਹੈ ਲਸੂੜਿਆਂ ਦੀ ਚਟਨੀ। ਇਹ ਲਸੂੜਿਆਂ ਦੀ ਚਟਨੀ ਦੋਸਤੋ, ਇਹ ਤੁਹਾਨੂੰ ਕਿਸੇ ਵੀ ਪੰਸਾਰੀ ਦੀ ਦੁਕਾਨ ਤੋਂ ਬੜੇ ਆਰਾਮ ਨਾਲ ਮਿਲ ਜਾਵੇਗੀ। ਇਹ ਦੋਸਤੋ ਅਸੀਂ ਵੀ ਲੈ ਕੇ ਯੂਜ਼ ਕੀਤੀ ਸੀ ਸਾਡੇ ਘਰੇ। ਇਹ ਦੋਸਤੋ, ਇਹ ਸੀਸੀ ਜਿਹੜੀ ਆ ਇਹ 30 ਰੁਪਏ ਦੀ ਆਈ ਆ। ਇਹ ਪੰਸਾਰੀ ਦੁਕਾਨ ਤੋਂ ਲਈ ਸੀ। ਇਸ ਤੁਹਾਨੂੰ ਖੋਲ ਕੇ ਵਿਖਾਉਣੇ ਆ ਇਹ ਕਿੱਦਾਂ ਦਾ ਹੁੰਦਾ ਵਾ। ਦੋਸਤੋ, ਇਹ ਹਲਕੇ ਪੀਲੇ ਰੰਗ ਦਾ ਹੁੰਦਾ ਹੈ। ਇਹ ਦੇਖੋ, ਇਹ ਹਲਕੇ ਪੀਲੇ ਰੰਗ ਦਾ ਤੇ ਬਿਲਕੁਲ ਸ਼ਹਿਦ ਦੀ ਤਰ੍ਹਾਂ ਹੁੰਦਾ ਵਾ ਤੇ ਇਸ ਦਾ ਟੇਸਟ ਵੀ ਸ਼ਹਿਦ ਦੀ ਤਰ੍ਹਾਂ ਹੀ ਹੁੰਦਾ ਹੈ। ਇਹ ਦੋਸਤੋ, ਇਸ ਨੂੰ ਇਸਤੇਮਾਲ ਕਿੱਦਾਂ ਕਰਨਾ ਹੈ ਉਹ ਤੁਹਾਨੂੰ ਦੱਸਦੇ ਆ। ਦੋਸਤੋ, ਇਸ ਨੂੰ ਗਰਮ ਪਾਣੀ ਲੈ ਕੇ ਉਹਨੂੰ ਕੋਸਾ ਕਰਕੇ 1 ਚਮਚ ਇਸ ਦਾ ਲੈਣਾ ਹੈ ਲਸੂੜਿਆਂ ਦੀ ਚਟਨੀ ਦਾ, ਤੇ ਉਸ ਕੋਸੇ ਪਾਣੀ ਦੇ ਵਿੱਚ ਮਿਲਾ ਕੇ ਇਸ ਨੂੰ ਸਵੇਰੇ ਖਾਲੀ ਪੇਟ ਲੈ ਲੈਣਾ ਤੁਸੀਂ, ਤੇ 1 ਵਾਰ ਸ਼ਾਮ ਨੂੰ ਲੈ ਲੈਣਾ। ਇਸ ਦਾ 3-4 ਦਿਨ ਇਸਤੇਮਾਲ ਕਰੋ, ਤੁਹਾਡੀ ਖਾਂਸੀ ਜੜ੍ਹ ਤੋਂ ਖਤਮ ਹੋ ਜਾਵੇਗੀ। ਅਗਰ ਕਿਸੇ ਨੂੰ ਖਾਂਸੀ ਜ਼ਿਆਦਾ ਆਉਂਦੀ ਹੈ ਤਾਂ ਇਸ ਦਾ ਇਸਤੇਮਾਲ 3 ਟਾਈਮ ਵੀ ਤੁਸੀਂ ਕਰ ਸਕਦੇ ਹੋ, ਸਵੇਰੇ, ਦੁਪਹਿਰੇ, ਸ਼ਾਮ। ਇਸ ਦਾ ਲਗਾਤਾਰ ਇਸਤੇਮਾਲ ਕਰਨ ਦੇ ਨਾਲ ਤੁਹਾਨੂੰ ਖਾਂਸੀ ਤੋਂ ਆਰਾਮ ਮਿਲੇਗਾ। ਤੇ ਦੋਸਤੋ, ਇੱਕ ਜ਼ਰੂਰੀ ਗੱਲ ਕਿ ਪਰਹੇਜ਼ ਰੱਖਣਾ। ਤੁਸੀਂ ਖੱਟੀ ਤਲੀ ਚੀਜ਼ ਤੋਂ ਤੁਸੀਂ ਥੋੜਾ ਪਰਹੇਜ਼ ਰੱਖਣਾ। ਪਰਹੇਜ਼ ਰੱਖੋਗੇ ਤਾਂ ਤੁਹਾਨੂੰ ਜਲਦ ਤੋਂ ਜਲਦ ਆਰਾਮ ਮਿਲੇਗਾ, ਨਹੀਂ ਤੇ ਫਿਰ ਤੁਹਾਨੂੰ ਪਤਾ ਹੀ ਹੈ ਪਰਹੇਜ਼ ਨਾ ਰੱਖਾਂਗੇ ਤੇ ਫਿਰ ਦਵਾਈ ਵੀ ਚੰਗੀ ਤਰ੍ਹਾਂ ਅਸਰ ਨਹੀਂ ਕਰਦੀ। ਤੇ ਦੁੱਧ ਦਹੀਂ ਦਾ ਵੀ ਹੋ ਸਕੇ ਤੇ ਥੋੜਾ ਪਰਹੇਜ਼ ਰੱਖਣਾ, ਖੱਟੀਆਂ ਤਲੀਆਂ ਚੀਜ਼ਾਂ ਦਾ ਵੀ ਪਰਹੇਜ਼ ਰੱਖਣਾ ਤੇ ਤੁਹਾਨੂੰ ਬਹੁਤ ਹੀ ਜ਼ਿਆਦਾ ਤੁਹਾਨੂੰ ਲਾਭਕਾਰੀ ਹੋਵੇਗਾ ਇਹ ਨੁਕਤਾ ਦੋਸਤੋ। ਸੋ ਅਸੀਂ ਤੁਹਾਨੂੰ ਇਹੀ ਕਹਿੰਦੇ ਆ ਕਿ ਇਸ ਦਾ ਇਸਤੇਮਾਲ ਕਰੋ। ਕਿਸੇ ਵੀ ਪੰਸਾਰੀ ਦੀ ਦੁਕਾਨ ਤੋਂ ਲੈ ਕੇ ਆ ਸਕਦੇ ਹੋ। ਇਹ ਸੀਸੀ 30 ਰੁਪਏ ਦੀ ਆਈ ਹੈ, ਬਾਕੀ ਕਿਸੇ ਵੀ ਪੰਸਾਰੀ ਤੋਂ ਤੁਸੀਂ ਲੈ ਸਕਦੇ ਹੋ ਲਸੂੜਿਆਂ ਦੀ ਚਟਨੀ। ਇਸ ਦਾ ਇਸਤੇਮਾਲ ਕਰੋ ਤੇ ਤੁਹਾਨੂੰ ਬਹੁਤ ਹੀ ਫਾਇਦਾ ਹੋਵੇਗਾ। ਤੇ ਤੁਹਾਨੂੰ ਰਿਕੁਐਸਟ ਹੈ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹੋਰ ਲੋਕਾਂ ਤੱਕ ਇਹ ਨੁਕਤਾ ਪਹੁੰਚ ਸਕੇ ਤੇ ਹੋਰ ਵੀ ਲੋਕਾਂ ਦਾ ਭਲਾ ਹੋ ਸਕੇ। ਵੀਡੀਓ ਵੇਖਣ ਲਈ ਦੋਸਤੋ ਧੰਨਵਾਦ।